ਚਲਾਉਂਦੇ ਨਾ ਨਾ ਬਸ ਖੇਤੀ ਵਾਸਤੇ ਨਾ ਲੋੜ ਹੀ ਨਹੀਂ ਪਈ ਟਰੈਕਟਰ ਹੋਰ ਬਹੁਤ ਹੈਗੇ ਨਾ 14 ਲੱਖ ਦਾ ਲਵਾ ਦੇ ਟਾਇਰ ਮੂਸੇ ਵਾਲੇ ਪਵਾ ਦੇ ਐ ਨਹੀਂ ਵੀ ਚੈੱਕ ਤਾਂ ਕੀਤੇ ਆ 20 50 ਚੱਲ ਗਿਆ ਇੰਨਾ ਕਾ ਚੱਲ ਨੂੰ ਭਾਲ ਕੇ ਲਿਆਂਦਾ ਟੋਟਲ ਦੀ ਵਾਟਰ ਵਾਡੀ ਵੀ ਨਾਲ ਟਰੈਕਟਰ ਬਹੁਤ ਵਧੀਆ ਪਰ ਅੜੀਆ ਇੱਕ ਗੱਲ ਹੈ ਸਸਤਾ ਤੇ ਕਿਸਾਨੀ ਵਾਸਤੇ ਮਾੜਾ ਸਵਰਾਜ ਨਹੀਂ ਕਦੇ ਨੂੰ ਕੱਢਾਂਗੇ ਆਪਾਂ ਉੱਥੇ ਹੜ੍ਹ ਪੀੜਤਾਂ ਲਈ ਨਾ ਅੱਛਾ ਲੈ ਕੇ ਜਾਣੇ ਆ ਸਾਡੇ ਉਹ ਸੁਖਬੀਰ ਜੀ ਨੇ ਕਿਹਾ ਪ੍ਰਧਾਨ ਸਾਹਿਬ ਨੇ ਕੱਲ ਅਸੀਂ ਗਏ ਸੀਗੇ ਸਾਡੇ ਮੁਕਤਸਰ ਜਥੇਬੰਦੀ ਜੀ ਸਾਡਾ ਜ਼ਿਲ੍ਹਾ ਪ੍ਰਧਾਨ ਰੋਜੀ ਬਰਕੰਦੀ ਲੈ ਕੇ ਆਉਂਦਾ ਬਈ ਕਿਰਾਏ ਲਾ ਕੇ ਆਪਾਂ ਟਰੈਕਟਰ ਲੈ ਕੇ ਚੱਲਾਂਗੇ ਕਣਕਾਂ ਕੁਣਕਾਂ ਵੇਚ ਕੇ ਆਵਾਂਗੇ ਉਦੋਂ ਉਹਨਾਂ ਨੂੰ ਹਵਾ ਲਵਾ ਦਾਂਗੇ ਨਾ ਕਢਾ ਲਿਆਵਾਂਗੇ ਠੀਕ ਹੈ